بسم الله الرحمن الرحيم اللهم كن وليك الهجت من الحسن العسكري عليه السلام صلواتك عليه وعلى آله في هذه الساعة وفي كل ساعة من ساعة الليل والنهار وليا وحافظا وقائدا وناصرا ودليلا وإلى حتى تسكنه أرضك وتمتعه فيها طويلا يا رب محمد وآل محمد صل على محمد وآل محمد واجل فرج آل محمد جی صلوات ذکر سونا ذکر دیوار سونے سونی آواز نال سونی صلوات سلامتی واسطے واجب سمجھ کے نہیں واجب سمجھ کے پھر بھی سلوات نعرہ تکبیر ماشاء اللہ پھر آنکھو نعرہ تکبیر نعرہ رسالت نعرہ رسالت نعرہ حیدری حسینیت یزیدیت آل محمد دشمن دلالت ایسی صلوات پڑھو بادشاہ حسین راضی ہو جائے صلی اللہ محمد و آل محمد مالک اللہ میرے بھائی دی ڈیوٹی قبول فرماوے پریشانیاں دور فرماوے جڑے دوست احباب سنگت ساتھ رشتہ دار لگ دے جنہ ذکر واسطے کاوش کوشش محنت کی تھی مولا ڈیوٹی قبول فرماوے میرے پاس دھیان نہ ہو مالک بے گھران و گھر عطا فرما بے گناہ قیدیوں نو رہائی عطا فرما میرا مالک جتنے ارادار ذکر آل محمد چاہیں سب دیاں دعاؤں قبول فرما کچھ بندے جے بھی آمین نہیں پیا دے میرا مالک سن سارے انو اس قابل بنا دے بار بار مولا سن زیارت کرا دے آمین ضرور رکھنا میرا مالک میرے بھائی حیدر عباس رضوی صاحب دے درجات بلند فرما جنہ واسطے دعا منگن والا کوئی نہیں مالک انہوں نے بھی درجات بلند فرما رب سے بولے حضرت یوسف یہ کرم مجھ پہ بھی کیا ہوتا اتنے بھائی نہ دیے ہوتے ایک عباس دے دیا ہوتا سارے بھائی سارے حج آ کے بات کرنا حیدری میرے ویر دا حکم ہے حاضری بہت ضروری ہے وقت تو ڈھیر سارا لیٹ ہے کیونکہ مخصوص ہے یا میں نوکری ہے میرے مالک دی پھر بوئے بوئے جا کے پننا امام حسین دے پاک بابے دا ذکر کر کے اگر جناب شامل ہو جان تے میں بات کردا جاواں میں حیران ہوں انہاں بندیاں تو جڑے ہوندے مجلس وچ جن پر ہوندے نہیں میں سچی بات کر رہا ہوں کچھ بندے ایسے ہوندے جڑے نال والے بندے نوں ویکھ کے بولدے کچھ بندے ایسے ہوندے جڑے نال والے بندے نوں ویکھ کے بھی نہیں بولدے الٹا اونوں آدن وی کی ہے میں ویکھے نا حالات ایسے نے ذکر چایا کر جتنا تیرا دل ہوے اس تو زیادہ بولے اور میں منت کرتا ہوں نا ذکر چاہ کے رج کے بول گج وج کے بول کیوں کھاد نہ ہوگی فصل خراب ہوتی علی نہ ہوگی نسل خراب ہوتی پتران دی جنت وچ بہ کے پھر پریشان کرنا ہے جنت علی دے پتران دی علی دے پتران دی جنت وچ آ کے رج وج کے بولیا کر تیرا پتہ لگے تو آزادار ہے تو پر کھا سکنے بول نہیں سکدا تو پر دا جس جانے علی دے ذکر وچ بول دے نو پتہ جڑے بندے سر ہلا رہے مولا شفا کلی عطا فرماوے میں ایک فرمان سنا کے جا رہا میرے مالک دا مرشد علی فرمان یاد رکھ ترے گلا ترے مقام تے یاد کیمرے لا مڑنا بھی ویسے تے رکھا ترے مقام تے ترے علی پیر گلا کیمرہ مڑنا ترے مقام تے ترے گلا یاد رکھ کیڑیاں بادشاہ فرمان دی پہلی گل کلر علی زمین وچ بیج نہ سٹی کیوں ضایا ہو جائے گا دوسری بات سورج دے سامنے چراغ نہ جلائی کیوں بلا فرمایا بندے اکھڑ کے پاگل ہے جھلا ہے کملا ہے سورج دے سامنے چراغ جلا تیسری بات علی فرمان نے قبر دی کندھا تائیں یاد رکھی کمینے بندے نو ساڈے فضائل امینہ کیا جانے علی کون ہے ہاتھ رکھ دے تے علی دے پتر دا صدقہ ہاتھ چا ہے علی سبحان اللہ بسم اللہ کرو بسم اللہ کرو بسم اللہ کرو علی سچے
ਬਾਦਸ਼ਾਹ ਇਸ ਵੇਲਾ ਤਵਜੋ ਹੈ ਜੀ ਕਮਾਲ ਸੁਣਦੇ ਹੋ ਕਮਾਲ ਲੇਕਿਨ ਜਿਹੜੇ ਬੰਦੇ ਨਾਲ ਵਾਲੇ ਬੰਦੇ ਵਿੱਚ ਅਕਸਰ ਬੰਦੇ ਵੇਖੇ ਜਾਂਦੇ ਨੇ ਨਾਲ ਵਾਲਾ ਬੋਲ ਰਿਹਾ ਹੁੰਦਾ ਤੋ ਕੋਈ ਨਹੀਂ ਕਰਨਾ ਬੋਲਾ ਸ਼ਿਫਾ ਦੇਵੇ ਜ਼ਿਕਰ ਚਾਹ ਕੇ ਬੋਲਿਆ ਕਰ ਸਿਰ ਲੈਣਾ ਬਿਮਾਰੀ ਹੈ ਬੋਲਣਾ ਇਬਾਦਤ ਹੈ ਮੁਰਸ਼ਦ ਅਲੀ ਫਰਮਾਉਂਦੇ ਨੇ ਬੋਲੋ ਤਾਂ ਕਿ ਪਹਿਚਾਨੇ ਜਾਓ ਹਾਂ ਹਾਂ ਜ਼ਿਕਰ ਵਾਲੇ ਮੁਹੰਮਦ ਹਰ ਬੰਦੇ ਦਾ ਬਸ ਹੀ ਨਹੀਂ ਜ਼ਿਕਰ 'ਚ ਬੋਲਣਾ ਹਰ ਬੰਦੇ ਨੂੰ ਮਾਲਕ ਤੋਫੀਕ ਨਹੀਂ ਦਿੰਦੇ ਇੱਕ ਫਰਮਾਨ ਹੋਰ ਮੇਰੇ ਮਾਲਕ ਦਾ ਸੁਣਾਵਾਂ ਚਲੋ ਇਹ ਗੱਲ ਤਾਂ ਹੋ ਗਈ ਤੁਹਾਡੇ ਨਾਲ ਇੱਕ ਗੱਲ ਇਹਨਾਂ ਨਾਲ ਕਰੀ ਪਰਦੇਦਾਰਾਂ ਨਾਲ ਇਹਨਾਂ ਨਾਲ ਕਿਹੜੀ ਗੱਲ ਕਰਨੀ ਜਿੱਥੇ ਸਾਰਾ ਦਿਨ ਬੱਚੇ ਨੂੰ ਸਕੂਲ ਦਾ ਸਿਲੇਬਸ ਪੜ੍ਹਾਇਆ ਜਾਂਦਾ ਉੱਥੇ ਜ਼ਿਆਦਾ ਨਹੀਂ ਤਾਂ 5 ਮਿੰਟ ਲਈ ਦਾ ਦੱਸ ਇਹ ਮੇਰੀ ਮਿੰਨਤ ਹੈ ਜਿਨ ਤਕਲੀਫ ਹੋਵੇ ਦਰਵਾਜ਼ਾ ਖੁੱਲ੍ਹਿਆ ਚਲਾ ਜਾਏ ਮੈਂ ਬੰਦੇ ਵਾਸਤੇ ਨਹੀਂ ਆਇਆ ਮੈਂ ਇਮਾਮ ਹੁਸੈਨ ਦੇ ਅਦਾਰਾ ਲਈ ਆਇਆ ਸਾਨੂੰ ਰਸ਼ ਨਹੀਂ ਚਾਹੀਦਾ ਅਦਾਦਾਰ ਚਾਹੀਦੇ ਅਦਾਦਾਰ ਬੋਲੇ ਹੱਥ ਬੋਲੇ ਮੇਰੇ ਸਜਾ ਦੇ ਕਿ ਕਬੀਲ ਇਹਨਾਂ ਅੱਗੇ ਕੀਤੀ ਪੁੱਤਰਾਂ ਦੀ ਜ਼ਿੰਦਗੀ ਹੋਵੇ ਜਿੱਥੇ ਸਾਰਾ ਦਿਨ ਜ਼ਫਰਪ੍ਰੀਤ ਬੱਚੇ ਨੂੰ ਸਕੂਲ ਦਾ ਸਿਲੇਬਸ ਪੜ੍ਹਾਇਆ ਜਾਂਦਾ ਮੈਨੂੰ ਵੇਖੋ ਸਜਾ ਦੇ ਉੱਥੇ ਕਮ ਅਜ਼ ਕਮ 5 ਮਿੰਟ ਜ਼ਿਆਦਾ ਨਹੀਂ 5 ਮਿੰਟ ਅਲੀ ਦਾ ਦੱਸ ਮੈਂ ਤਾਂ ਹੈਰਾਨ ਹੋ ਜਾਓ ਵੀ ਇਹਨਾਂ ਨੂੰ ਕਿਉਂ ਪਿਆ ਦੇ ਉਸਦਾ ਕੋਈ ਫਾਇਦਾ ਨਹੀਂ ਕਿਸੇ ਜਵਾਨ ਨੂੰ ਕਿਸੇ ਬੱਚੇ ਨੂੰ ਕਿਸੇ ਮਾਤਮੀ ਕਿਸੇ ਬਜ਼ੁਰਗ ਨੂੰ ਕਿਸੇ ਵਾਇਦ ਕਿਸੇ ਲਾਕਰ ਕਿਸੇ ਖਤੀਬ ਨੂੰ ਕੋਈ ਫਾਇਦਾ ਨਹੀਂ ਫਾਇਦਾ ਵੀ ਇਹਨਾਂ ਨੂੰ ਹੈ ਕਿਹੜਾ ਚੌਕ ਚ ਖਲੋ ਕੇ ਤੇਰਾ ਪੁੱਤਰ ਆਖੇਗਾ ਅਲੀ ਹੱਕ ਕੇ ਸਾਰੇ ਆਖਣਗੇ ਚੰਗੀ ਮਾਂ ਦਾ ਪੁੱਤਰ ਹੈ ਚਲੋ ਅੱਗੇ ਚਲੀਏ ਪਿਛੋ ਅੱਲਾ ਜ਼ਿੰਦਗੀ ਮੌਲਾ ਕਬੂਲ ਫਰਮਾ ਰਿਜ਼ਕ ਚ ਇਜ਼ਾਫਾ ਭਾਈ ਪੂਰੀ ਤਵਜੋ ਥੋੜ੍ਹੇ ਜਿਹੇ ਅੱਗੇ ਚਲੀਏ ਹੋਰ ਚੁੱਪ ਕਰ ਜਾਂਦੇ ਹੋਵੇ ਕਰੋ ਬੋਲਦੇ ਚੁੱਪ ਕਰ ਸਕਦੇ ਇੱਕ ਫਰਮਾਨ ਫਰਮਾਨ ਸੁਣਾ ਕੇ ਕਸੀਦਾ ਪੇਪਰ ਦਾ ਵਕਤ ਜ਼ੇਰ ਹੋ ਗਿਆ ਅੱਗੇ ਵੀ ਨੌਕਰੀ ਰਾਜ਼ੀ ਰਹਿਣਾ ਵੀ ਇੱਕ ਫਰਮਾਨ ਸੁਣਨਾ ਵਕਤ ਜੇ ਸਵਾਦਾ ਕੀਤਾ ਉਸ ਵਕਤ 'ਤੇ ਪੜ੍ਹਦਾ ਫਿਰ ਮੁਕੰਮਲ ਹੋਰ ਪੜ੍ਹ ਦਿੰਦਾ ਬਾਦਸ਼ਾਹ ਫਰਮਾਉਂਦੇ ਨੇ ਤੇਰੇ ਘਰ ਬੇਟਾ ਪੈਦਾ ਹੋਵੇ ਸਾਉਣ ਵਾਲਾ ਸਾਥ ਦੇਵੇ ਬਾਦਸ਼ਾਹ ਫਰਮਾਉਂਦੇ ਤੇਰੇ ਘਰ ਬੇਟਾ ਪੈਦਾ ਹੋਵੇ ਤੇਰੇ ਘਰ ਉਹ ਕੋਈ ਹੈ ਉਹ ਸਿਰਫ ਸ਼ੀਆਂ ਵਾਸਤੇ ਨਹੀਂ ਦੁਨੀਆ ਦੇ ਹਰ ਮਜ਼ਹਬ ਦੇ ਹਰ ਇਨਸਾਨ ਵਾਸਤੇ ਇਨਸਾਨ ਵਾਸਤੇ ਜਿਹੜਾ ਇਨਸਾਨ ਹੈ ਉਸ ਵਾਸਤੇ ਬਾਦਸ਼ਾਹ ਫਰਮਾਉਂਦੇ ਤੇਰੇ ਘਰ ਬੇਟਾ ਹੱਥ ਖੋਲੇ ਤੇ ਹੱਥ ਖੋਲਣਾ ਜ਼ਿੰਦਗੀ ਹੋਵੇ ਮੈਂ ਬੜਾ ਪੰਧ ਕਰ ਆਇਆ ਜ਼ਰਾ ਮੇਰੇ ਵੱਲ ਵੇਖ ਬਾਦਸ਼ਾਹ ਫਰਮਾਉਂਦੇ ਤੇਰੇ ਘਰ ਬੇਟਾ ਪੈਦਾ ਹੋਵੇ ਤੇਰੇ ਘਰ ਮੇਰਾ ਮਾਲਕ ਮੈਂ ਹੀ ਆਪਣੇ ਆਪ ਨੂੰ ਦਾਤ ਦੇ ਲਿਆ ਸਾਂ ਤੁਹਾਡੇ ਫਰਮਾਨ ਤੇ ਜੇ ਇਹ ਨਾ ਬੋਲੇ ਬਾਦਸ਼ਾਹ ਫਰਮਾਉਂਦੇ ਤੇਰੇ ਘਰ ਬੇਟਾ ਪੈਦਾ ਹੋ ਜਾਏ ਦੋ ਕੰਮ ਸਾਡੀ ਮਰਜ਼ੀ ਦੇ ਕਰ ਬਾਦਸ਼ਾਹ ਕਹਿੰਦੇ ਫਰਮਾਇਆ ਫੁਰਾਤ ਦਾ ਪਾਣੀ ਲੈ ਖਾ ਕੇ ਸ਼ਿਫਾ ਹੱਲ ਕਰ ਆਪਣੇ ਬੇਟੇ ਨੂੰ ਮੁੱਢੀ ਦੇ ਸਾਹਿਲ ਬੜਾ ਸਿਆਣਾ ਮੱਥੇ ਤੂੰ ਨੇ ਛੱਡਰ ਮੈਂ ਪੜਦਾ ਜੇ ਤਕਲੀਫ ਹੋ ਗਈ ਨਾ ਤੇ ਹੱਥ ਰੱਖ ਲਈ ਅੱਗੇ ਨਾ ਤੇਰੀ ਦੇ ਪੜਦਾ ਹੋਵੇ ਤੈਨੂੰ ਕਿਹੜੀ ਤਕਲੀਫ ਹੈ ਜਦੋਂ ਬਾਦਸ਼ਾਹ ਫਰਮਾਇਆ ਤੇਰੇ ਘਰ ਬੇਟਾ ਪੈਦਾ ਹੋਵੇ ਫੁਰਾਤ ਦਾ ਪਾਣੀ ਲੈ ਖਾ ਕੇ ਸ਼ਿਫਾ ਹੱਲ ਕਰ ਬੱਚੇ ਨੂੰ ਮੁੱਢੀ ਦੇ ਦੇ ਸਾਹਿਲ ਖੜਾ ਹੋ ਕਹਿੰਦੇ ਫੁਰਾਤ ਦਾ ਪਾਣੀ ਵੀ ਲੈ ਲਿਆ ਖਾ ਕੇ ਸ਼ਿਫਾ ਹੱਲ ਵੀ ਕਰ ਲਈ ਬੇਟੇ ਨੂੰ ਮੁੱਢੀ ਵੀ ਦਿੱਤੀ ਕੋਈ ਨਤੀਜਾ ਵੀ ਨਿਕਲੇਗਾ ਤਮਾਮ ਜਹਾਨ ਦੀਆਂ ਖੁਸ਼ੀਆਂ ਮੌਲਾ ਦੇ ਚਿਹਰੇ ਤੇ ਆਈਆਂ ਬਾਦਸ਼ਾਹ ਫਰਮਾਇਆ ਹਾਂ ਨਤੀਜਾ ਨਿਕਲੇਗਾ ਹੁਸੈਨ ਨੂੰ ਸੋਚੇਗਾ ਨਹੀਂ ਅਲੀ ਨੂੰ ਮੰਗੇਗਾ ਨਹੀਂ ਹੁਸੈਨ ਨੂੰ ਸੋਚੇਗਾ ਨਹੀਂ ਅਲੀ ਨੂੰ 27 ਮਈ ਇਨਸ਼ਾਅੱਲਾ ਬਸ਼ਰਤ ਜ਼ਿੰਦਗੀ ਗ੍ਰੀਨ ਟੌਨ ਪ੍ਰਸਾਰ ਬਾਈਕ ਇਨਸ਼ਾਅੱਲਾ ਜਿੰਦਰੇ ਤਾਂ ਜ਼ਰੂਰ ਆ ਮਿਹਰਬਾਨੀ ਜੀ ਚਲੋ ਤੁਹਾਡੇ ਵਕਤ ਜ਼ਾਇਆ ਨਾ ਕਿਹੜਾ ਅੱਛਾ ਪੜ੍ਹ ਦੇਣਾ ਚਲੋ ਕਸੀਦਾ ਅੱਛਾ ਉਸ ਤੋਂ ਵੀ ਔਖਾ ਇੱਕ ਪੜ੍ਹ ਦੇਣਾ ਅਰਜ਼ ਦਿਲ ਹੱਜ ਕਾਬੇ ਦੀ ਛੱਤ ਉਮਲ ਬਨੀਨ ਦਲਾਲ ਮੇਰਾ ਪੜ੍ਹਨਾ ਸੌਖਾ ਤੇਰਾ ਸੁਣਨਾ ਸੌਖਾ ਇਹ ਇਮਾਮ ਹੁਸੈਨ ਅਲੈਹਿਸ ਸਲਾਮ ਦੇ ਮਿੰਬਰ ਤੱਕ ਰਾਤ ਨਾ ਸਜਾਦ ਮੇਰੇ ਖਿਆਲ 2:30 ਵਜੇ ਦਾ ਟਾਈਮ ਹੈ 2 ਵਜੇ ਕਰੀ ਕਸਰੇ ਸੈਯਦਾ ਇਕਬਾਲ ਟੌਨ ਲਾਹੌਰ 1:15 ਵਜੇ ਸੁਣਦਾ ਪਿਆ ਮਿਹਰਬਾਨੀ ਸਰ ਮੈਂ ਟਾਈਮ ਭੁੱਲ ਗਿਆ ਤੈਨੂੰ ਯਾਰ ਅੱਲਾ ਤੇਰੀ ਜ਼ਿੰਦਗੀ ਕਰੇ
ਇਹ ਪਿਆਰ ਇਹ ਨਾਲ, ਇਹ ਜਾਗਦਾ ਪਿਆ ਹੀ ਤੈਨੂੰ ਪਤਾ ਵੀ ਮੈਂ ਉਸ ਟਾਈਮ, ਤੈਨੂੰ ਅੱਲਾ ਜ਼ਿੰਦਗੀ ਦੇ, ਤੇਰੀ ਬਹੁਤ ਮਿਹਰਬਾਨੀ। ਅੱਛਾ ਚਲੋ ਪੰਜਵੇਂ ਸਾਲ ਪੜ੍ਹ ਲਾਂਗੇ, ਚਾਰ ਲਾਂਗੇ ਨੇ ਪੰਜਵਾਂ ਸਿੰਘ। ਲਓ ਜੀ ਮੈਨੂੰ ਵੇਖੋ, ਕਸੀਦਾ ਪੜ੍ਹੀ ਜਾਂਦੀ ਹੱਥ ਉੱਚੇ ਹੈ ਲੜੀ ਅਰਜ਼ ਦਿਲ ਹੱਜ ਕਾਬੇ ਦੀ ਛੱਤ। ਔਰ ਚਲੋ ਇਹਦੇ ਕੋਲ ਗਵਾਹੀ ਲੈ ਲੈਣਾ, ਇਤਨਾ ਮਜਮਾ ਇਹ ਥੋੜ੍ਹਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ। ਬਈ ਆਖਰੀ ਮੁਮਿਨ ਦਾ ਆਜ਼ਾਦਾਰ ਦਾ ਦੂਰੋਂ ਚਿਹਰਾ ਨਜ਼ਰ ਨਹੀਂ ਆਉਂਦਾ, ਇਤਨੇ ਆਜ਼ਾਦਾਰ ਇਕੱਠੇ। ਇਹ ਤਾਂ ਜਿਹੜੇ ਇਮਾਮ ਬਾਰਗਾਹ ਦੇ ਅੰਦਰ ਹਨ, ਉਹ ਜਿਹੜੇ ਗਲੀਆਂ ਬਾਜ਼ਾਰਾਂ 'ਚ ਉਹਨਾਂ ਦਾ ਹਿਸਾਬ ਨਹੀਂ। ਪਿੰਡਾਲ ਖੜ੍ਹਾ ਪਿੰਡਾਲ, ਮੈਂ ਦਾਦ ਨਹੀਂ ਮੰਗਦਾ ਗੁਜਰਾਂ ਵਾਲੇ ਤੋਂ, ਇਨਸਾਫ ਮੰਗਦਾ। ਕਾਬੇ ਦੀ ਛੱਤ 'ਤੇ ਸਰਕਾਰ ਅੱਬਾਸ ਕਿਉਂ ਆਏ? ਤਰੈ ਗਰੋਹ ਹਾਜੀਆਂ ਦੇ ਲਿਬਾਸ 'ਚ ਕਾਬੇ 'ਚ ਆਏ, ਇਮਾਮ ਹੁਸੈਨ ਨੂੰ ਮਾਰਨ ਵਾਸਤੇ। ਉਹਨਾਂ ਦਾ ਮਕਸਦ ਸੀ ਪਹਿਲੇ ਗਰੋਹ ਇਮਾਮ ਹੁਸੈਨ 'ਤੇ ਹਮਲਾ ਕਰਨਾ, ਪਹਿਲੇ ਗਰੋਹ ਇਮਾਮ ਹੁਸੈਨ 'ਤੇ ਹਮਲਾ ਕਰਨਾ, ਦੂਸਰੇ ਗਰੋਹ ਪਹਿਲੇ ਨੂੰ ਮਾਰਨਾ, ਤੀਸਰੇ ਗਰੋਹ ਦੂਸਰੇ ਨੂੰ ਮਾਰਨਾ, ਫਿਰ ਸ਼ੋਰ ਮਚਾ ਦੇਣਾ। ਇਮਾਮ ਹੁਸੈਨ ਸਾਰਿਆਂ ਨੂੰ ਵੇਖ ਕੇ ਮੁਸਕੁਰਾਏ, ਰਾਜ਼ੀ ਕਦਮਾਂ 'ਤੇ ਹੱਥ ਲਾਏ, ਹਾਏ ਮੈਂ ਸਦਕੇ ਜਾਵਾਂ, ਜਿਹੜਾ ਦੁਸ਼ਮਣ ਵੇਖ ਕੇ ਮੁਤਮਈਨ ਹੋਵੇ ਉਸਨੂੰ ਹੁਸੈਨ ਆਵੇ। ਸਮਝ ਆ ਰਹੀ ਮੇਰੀ ਗੱਲ? ਜਿਹੜਾ ਦੁਸ਼ਮਣ ਵੇਖ ਕੇ ਮੁਤਮਈਨ ਹੋ ਜਾਏ ਉਸਨੂੰ ਹੁਸੈਨ ਆਵੇ। ਥਕਤ ਨਹੀਂ ਗਏ ਯਾਰ, ਸੁਬਾਹ ਦੀ ਮਜਲੇ ਸ਼ੁਰੂ ਹੋਏ, ਥਕਤ ਨਹੀਂ ਗਏ? ਤਰਾ ਫਰੈਸ਼ ਹੋਵੋਗੇ ਤਾਂ ਫਿਰ ਸਾਰਾ ਕਸੀਦਾ ਪੜਾਂਗਾ, ਵਰਨਾ ਫਰਦੇ ਸਾਨੀ ਪੜ੍ਹ ਕੇ ਤਾਂ ਮੈਂ ਵਹਿਣ ਸ਼ੁਰੂ ਕਰ ਦੇਸਾਂ, ਬਾਤ ਮੁਕੰਮਲ ਹੋ ਜਾਏਗੀ। ਅਗਰ ਸਲਾਮ ਮੇਰੇ ਕਬੂਲ ਕਰੋ ਤਾਂ ਬਾਤ ਕਰੀਏ। ਅੱਬਾਸ ਜੀ ਮੌਲਾ, ਕਾਬੇ ਦੀ ਛੱਤ 'ਤੇ ਖੜਾ ਹੋ ਜਾ, ਇਹਨਾਂ ਨੂੰ ਦੱਸ, ਪਹਿਲੇ ਦੱਸ ਤੂੰ ਕੌਣ ਹੈ, ਫਿਰ ਤੂੰ ਹੀ ਦੱਸ ਮੈਂ ਕੌਣ। ਠੀਕ ਹੈ ਮਾਲਕ, ਕਾਬੇ ਦੀ ਛੱਤ 'ਤੇ ਸਰਕਾਰ ਅੱਬਾਸ ਆਏ, ਲਓ ਜੀ ਤਾਰਫ ਸੁਣਨਾ ਹੈ। ਬਾਚਾ ਪਰ ਮਾਰੇ ਨਹੀਂ ਜਾਣ ਤੇ ਜੋ ਜੇ ਜਾਣ ਲੋ ਮੈਂ ਦੱਸਦਾ ਮੈਂ ਕੌਣ ਆ, ਖੁਦਾ ਕੀ ਖੁਦਾ।
ਜਿੱਥੇ ਮਿਲੇ ਉੱਥੇ ਆਖੇ ਮਜਲਿਸ ਪੜ੍ਹਨੀ ਹੈ। ਤੇਰੇ ਸਮਜਮੇ 'ਚ ਇੱਕ ਤਖੀਅਲ ਪੜ੍ਹ ਕੇ ਗੁਜਰਾਂ ਵਾਲੇ ਦੀ ਧਰਤੀ 'ਤੇ ਜਾ ਰਹੇ ਹਾਂ, ਜਾਂ ਤਾਂ ਕਮ ਅਜ਼ ਕਮ 27 ਮਈ ਜਾਂ ਉਸ ਤੋਂ ਇਲਾਵਾ ਜਿਹੜੀ ਜਿਹੜੀ ਨੌਕਰੀ 'ਤੇ ਅਸਾਂ ਕਸੀਦਾ ਪੜ੍ਹਾਂਗਾ ਹੀ ਨਹੀਂ। ਗੁਜਰਾਂ ਵਾਲਾ ਇਸ ਮਿਆਰ 'ਤੇ ਸੁਣਦਾ ਨਹੀਂ, ਮੈਂ ਕਿਹਨੂੰ ਸੁਣਾਵਾਂ ਲਾਈਫ 'ਚ ਅਗਰ ਇਹ ਮੌਜੂ ਇੰਜ ਕਰਕੇ ਔਰ ਇਸ ਨਹਿਜ 'ਚ ਸੁਣਿਆ ਮੈਂ ਰੋਕ ਲੈਣਾ। 5-7 ਬੰਦੇ ਦੱਸ ਤੁਰੇ ਇਮਾਮ ਹੁਸੈਨ ਕੋਲ, ਮੌਲਾ ਇਹ ਕਾਬੇ ਦੀ ਛੱਤ 'ਤੇ ਕੌਣ ਹੈ? ਇਮਾਮ ਹੁਸੈਨ ਦੇ ਚਿਹਰੇ 'ਤੇ ਜਲਾਲ ਆਇਆ, ਕਿਤਨਾ ਕੋਈ ਬੋਲੇਗਾ? ਬਾਦਸ਼ਾਹ ਫਰਮਾ ਰਿਹਾ, ਜਿਹੜਾ ਬੰਦਾ ਜਾਣਦਾ ਸਰਕਾਰੇ ਅੱਬਾਸ ਸੈਯਦਾ ਦੀ ਦੁਆ ਦਾ ਅਸਰ ਹੈ, ਉਸ ਬੰਦੇ ਨਾਲ ਬਾਤ ਹੈ। ਮੈਨੂੰ ਇੱਕ ਦੋਸਾ ਕਿਹਾ, ਮੌਲਾ ਇਹ ਕਾਬੇ ਦੀ ਛੱਤ 'ਤੇ ਕੌਣ ਹੈ? ਹੁਸੈਨ ਦੇ ਚਿਹਰੇ 'ਤੇ ਜਲਾਲ ਆਇਆ। ਬਾਦਸ਼ਾਹ ਫਰਮਾ ਰਿਹਾ, ਯੇ ਫਜ਼ਲੋ ਮੁਹੰਮਦ ਕਾ ਬਾਬਾ ਖੜਾ ਹੈ, ਯੇ ਕਾਬੇ ਪੇ ਵੀ ਇੱਕ ਕਾਬਾ। ਸਿਫਾਤ ਦੀਆਂ ਸਾਰੀਆਂ ਹਕੀਕਤਾਂ ਰਲਾ ਸ਼ਾਮ ਦੀ ਮਲਕਾ ਬਾਰ ਬਾਰ ਹੋ ਸਕਿਆ ਬੀਬੀ ਦੇ ਦੁੱਖ ਸੁਣਾ। ਜੇ ਤੂੰ ਕਲਮ ਪੜ੍ਹਦਾ ਹੈ ਤਾਂ ਰੱਬ ਦਾ ਹੀ ਵਾਸਤਾ ਦੱਸਾ, ਕਮੀਆਂ ਕਿਉਂ ਹੈ ਮਾਰਿਆ? ਹੱਥ ਨਾਲ ਸਭ ਜਿਤਨਾ ਹੋ ਸਕੇ ਮੇਰਾ ਸਾਥ ਹੋਵੇ, ਪਹਿਲਾਂ ਹੋ ਗਿਆ ਬਿਸਮਿਲ੍ਲਾ ਸਾਹਿਬ, ਬਿਸਮਿਲ੍ਲਾ ਕਰਾ ਮੇਰੇ ਭਾਈਆਂ ਦੀ ਖੈਰ ਹੋਵੇ, ਅਦਾਰ ਮੁਸਤਰ ਹੋਵੇ, ਆ ਜਵਾਨੀ ਰਾਜ ਮਹਾਰਾਜ ਬਿਸਮ ਹੈ। ਮੈਂ ਸਦਕੇ ਜਾਵਾਂ, ਬਿਸਮਿਲ੍ਲਾ ਕਰੀਏ। ਸ਼ਾਮਿਲ ਹੋ ਪਹਿਲੀ ਦੁਆ ਪਿਆ ਮੰਗਣਾ, ਅੱਲਾ ਹਰ ਅੱਖ
ਪੱਥਰ ਰੱਖ ਬੀਬੀ ਦੇ ਦੁੱਖਾਂ ਤੇ ਰੋਵੇ ਤੂੰ ਜਿਹੜਾ ਲਾਵੇ
ਸਜਾ ਦੇ ਕੋਈ ਮਰਦੇ ਮਰਦੇ ਲੁਕਾਉਣ ਨਹੀਂ ਪੜ੍ਹਦਾ ਹੈ ਤਾਂ
ਇੱਕ ਵਾਰੀ ਸਾਰੇ ਹੱਥ ਜਾਓ, ਮਾਵਾਂ ਭੈਣਾਂ ਤੁਸੀਂ ਦੁਆ ਦੇ ਹੱਥ ਬਣਾਓ, ਇਹਨ ਕਰੋ ਦੁਆ ਵਾਸਤੇ, ਸਾਰੀਆਂ ਮਾਵਾਂ ਭੈਣਾਂ ਤੁਸਾਂ ਵੀ, ਸਾਰੇ ਆਜ਼ਾਦਾ ਜਿੱਥੇ ਜਿੱਥੇ ਕੋਈ ਆਵਾਜ਼ ਸੁਣ ਰਹੇ ਹੱਥ ਜਾਵੇ, ਸਾਰੇ ਹੱਥ ਜਾਓ, ਸਾਰੇ ਕੋਈ ਬੰਦਾ ਨਾ ਰਹਿ ਜਾਵੇ। ਜਿਸ ਮਦਰ ਨਾਲ ਹੀ ਪੱਲੇ ਕੇ ਇੱਕੀ ਰਮਜ਼ਾਨ ਹੈ, ਮੁਰਸ਼ਦ ਦੀ ਜਨਾ ਦੇ ਸਾਰੇ ਆਜ਼ਾਦਾਰ ਇਕੱਠੇ ਅੱਲਾ ਸਾਰਾ ਦਿਨ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਸਾਡੇ ਨਾਲ ਕੀ ਹੋਇਆ। ਖਜਾਦ ਬੱਚੇ ਸਮਝਦੇ ਜਮਾ ਸੁੱਤੀ ਪਈ ਹੈ, ਦਬਰਸ਼ਾ ਜੀ ਕਦੇ ਫਿਰਾਵਾਂ ਚ ਆਇਆ, ਕਦੇ ਮਾਮਿਆਂ ਚ ਆਇਆ, ਕਦੇ ਮਾਸੀਆਂ ਚ ਆਇਆ। ਸਾਰਾ ਦਿਨ ਬੱਚੇ ਨਾਲ ਬੱਚਿਆਂ ਦੇ ਖੇਡਦੇ ਰਹਿੰਦੇ ਨੇ, ਸ਼ਾਮ ਵੇਲੇ ਮਾਂ ਦੇ ਬਿਸਤਰ ਦੁਆਉਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਸ਼ਾਮ ਹੋ ਗਈ ਆ, ਹੁਣ ਮਾਂ ਗੱਲ ਆ ਕੇ ਸਮੇਂ ਸੀ ਆ ਹਸਨ ਨਜ਼ਰ ਆਇਆ, ਆਲੀਆ ਨਜ਼ਰ ਆਈ ਹੈ, ਹੁਸੈਨ ਨਹੀਂ ਲੱਭਦਾ, ਅਲੀ ਟੁਰੇਲ ਮਾਂ ਦੀ ਕਬਰ ਤੇ ਜੜਿਆ ਆਇਆ, ਰੋ ਕੇ ਪਿਆ ਦੇ ਕਿਵੇਂ ਛਿਕਣੀ ਹੈ ਬਰਛੀ, ਅਕਬਰ ਦੀ ਕਿਵੇਂ ਅਸਗਰ ਖਾ ਦਫਲੇ ਵੇ ਆਦੇ ਕਿਵੇਂ ਚੁਣ ਲੈ ਦੇ ਟੁਕੜੇ। ਹਮੇਸ਼ਾ ਅਗਰ ਮਾਂ ਹੋਵੇ ਤੇ ਮਾਂ ਨੂੰ ਸਜ਼ਾ ਦੁੱਖ ਦੱਸਦੀ ਹੈ, ਜਵਾਨੋ ਤੇ ਜੇ ਮਾਂ ਨਾ ਹੋਵੇ ਪਿਓ ਨੂੰ ਤੈਨੂੰ ਪਾਣੀ ਪਿਲਾਓ, ਮਾਤਮੀ ਵੀ ਹੋਸ਼ ਪਾਣੀ ਪਿਲਾਓ। ਮੈਨੂੰ ਵੇਖਣਾ ਅੱਜ ਕੀ ਰਮਜ਼ਾਨ ਹੈ, ਪਤਾ ਨਹੀਂ ਤੇਰੀ ਜਾਂ ਮੇਰੀ ਆਖਰੀ ਹੋਵੇ। ਪਿਓ ਦੀ ਕਬਰ ਤੇ ਆਈਏ, ਨਬੀ ਦੀ ਆਵਾਜ਼ ਵੀ ਬੇਟਾ ਰੋਂਦੀ ਕਿਉਂ ਹੈ, ਗੁਜਰਾਂ ਵਾਲੇ ਰੋ ਕੇ ਪਿਆ ਦੀ ਆਏ ਤਾਂ ਵਾਲ ਦਰ ਗੁਬਾ ਬਾਉਣ ਮਤੀਆ ਨੇ ਸਾਰੇ ਆ ਨਬੀ ਦੀ ਆਵਾਜ਼ ਦੀ ਰੋਂਦੀ ਕਿਉਂ ਹੈ, ਰੋ ਕੇ ਪਿਆ ਦੀ ਜਿਹੜੇ ਹੱਥ ਨੂੰ ਨੱਪ ਕੇ ਬਾਹਰ